कर दिया गया। अस्सलामुअलैकुम, सत श्री अकाल, की हाल चाल है मेरा वीरा भैन भरावान मित्रा बेले मेरे कहना सारे वीर भैन भरा मित्र बेली इंडिया नसल वसन के सारे मित्रों का वैलकम करने जी अपना चैनल के जी रिएक्शन पाकिस्तान के मित्रों। अच्छा सा रिएक्शन है भाई, अज साडे मुसलमाना दे उत्ते साडे नबी जेरे मोहम्मद सल्लल्लाहु अलैहि वाले वसल्लम जी ने भाजी उन्होंने उत्ते नात आई है जी। भाई है साडा पंजाबी सिख वीर जरा इस टाइम के पी एच डी कर रहा म्यूजिक महकमे के जरा यूनिवर्सिटी के जाके अपना पढ़ रहा है, तो उन्हें भाई साडे नबी दी सिफतों के नात की है, मतलब कि बोल बोले ने कोई चंद वे उत्ते तबसरा अपना तो फौजी आना ही तो कम करना ही, क्योंकि मैंने कल आता ही झाका जी सीधी जी गल है कि मैं यार वो गाने से किया बंद ने तो इंज का कम बंद कह रहे तो फिर वो ना इंजा हिसाब किताब लाते हैं वो तारे तो रिक्वेस्ट जो वीर दिए तकरीबन 12-14 दिन हो गए हैं, तो डेट भी हर शायद नाल मैनशन करा जरा हो अपना वेख लिया होना तो कंजर वीर आया आए नु अच माशाला 6-5-11 दिन 5 दिन हो गए हैं, तो दोए कट्ठे असं अज लभे होने तुम्हें क्योंकि यार कम जो है बहुत ज्यादा सर इन्ने कु कि जिन्हें बंद फिल्म छड़ ले मतलब झूठ मार ले तो बाकी गल्लां बातें जी फिर अगर रिएक्शन देंगे तो जिन्हें लंबा काम हो जाएगा तो अपना वीर तुम्हें उड़ के पै जाएगा। मैं क्यों पाँ मेरे वीर ने सारे मेरे जान ने मेरे जिगर ने मेरे सारे जिगर के टोटे ने मैं क्यों उन्होंने पाव भाजी तेनू पै जाए यार जिडे मर्जी भी हो। अस्सलामुअलैकुम जी, सब तो पहले तो प्यार भरी सत श्री अकाल सारे साडे चढ़दे पंजाब वालियां नू ते अस्सलामुअलैकुम आख्या जांदा हर मुसलमान नू जिहड़ा पाकिस्तान सानू सुन रहा है इंडिया सानू सुन रहा है, ते तां वास्ते तुहाडी हर लैंग्वेज विच असां हैलो हाई भी करने ताकि तुहानू हर चीज़ का अंदाजा होए कि किस तरह के ने साडे वर्गे ने होर कोई चीज़ ने वक्री नहीं है, मतलब कि इक्को ही चीज़ आपां। ते अज जिहड़ी रिक्वेस्ट सी भाई आई थिंक मेरे हिसाब दे नाल सिख बंदा है कोई उहदा भाई उहदा नाम की सी सतनाम पंजाबी उन्हें गाई है, मतलब कि पहली दफ़ा इस तरह का कोई कॉन्टेंट देखने को मिलेगा कि सानू सिखिज़म तो भी साडे दीन दी जिहड़ी है ना सपोर्ट मिल रही होएगी। ठीक है, तो असी नबी दीआं सिफतां ना ते जैसे हज़रत मुहम्मद सल्लल्लाहु अलैहि वसल्लम आकाए दो जहान जिहड़े मतलब कि पूरे जहान वास्ते रहमत बन गए जहानां वास्ते उन्हां दी कोई तारीफ की गई है, तो वह देखने नात नू फिर सुनने ते नाल तुहानू अपने दिल की खुशी भी दसांगे साडा की मतलब कि लैट गैट शुरू हो गई जी। शुरू जी बड़ा प्यारा लग रहा है। सोने नबी दिया सिफतां की आखां कुल नबियां दा सर माशाल्लाह यार वीडियो दे विच बहुत ज्यादा अमेजिंग कंटेंट आया है। ओदी ज़ुल्फ बलैल तो जामा सदके पड़ा लाइला अहमद है कमली वाला मोहम्मद रसूल अल्लाह जीनो कुल कायनात ने करे सजदे ले कुरान का पाक फरमान लाया सोने नबी दिया सिफता कुल नबियां दा सरदार आया सारे नबियां तो अमेजिंग नाल खाना का बजी मैचिंग करके अल्लाह दा ते ओहो बोले ते अल्लाह पिया बोलदा है कैसा नूर इलाही उस रब दा है दीने जग विच पैदा इस्लाम कीता ओनू फिक्र यारा साडे सब दा है मन सुभान अल्लाह तो दा नारा जी ने मारिया सी अल्लाह दे शेर मारिया सी हक सच दा बन पैरे दार आया सोने नबी दिया सिफता की आखां कुल नबियां दा
सरदार आया। यार आवाज है भाई जी कमाल है यार, एंड कर गया पंज तन पाक गया इस जहान उते, ना कोई होया ते ना कोई मुसलमान माशाल्लाह चलो अल्हम्दुलिल्लाह तुसी वीर भी सानू वेखण वाले तुसी भी चलो मुसलमान ही हो साडे वीर विचों चंद मुसलमान ने कि मतलब जो लफज भाई सतनाम ने विच बोले ने ना ये अद्धे बहुते लफज जे अपने रोजमर्रा जिंदगी इस्तेमाल करने करने कि नहीं करते तो मतलब यार साडे विचों फिरदे टुरदे लफज चुके उन्हें एड्डी अच्छी तारीफ कर छड़ी यार कि साडे को लफज नहीं है जिदा असं यदि एक्सप्लेन कर सकी है दस सकी है कि भैया सकता है बाकी फिर भी दसागे जरा मोटा मोटा गल है जी मोटी मोटी गल है क्योंकि जो साडे वीर ने उधर जो सिख वीर ने सानू साडे वेखण वाले भरा जो तो इस चीज़ को समझते भी हो गए तो बाकी वेखन की सुनने की समझ की कोशिश भी ज्यादा करेंगे कि मतलब जी गल मेन मतलब मोटी मोटी गल जी करा कि उन्हें गल की मन कौन तू मौला मतलब नारा लाया तो मतलब पूरा नारा जरा मन कौन तू मौला फाह हाजा अली मौला मतलब हजरत अली जे अल्लाह के शेर है जे नबी पाक सल्लल्लाहु अलैहि वसल्लम के दमाद भी सन जिन्होंने नबी पाक की बेटी का शादी की मतलब कि वह सन के मतलब वेखो कि उन्होंने उन्हों का भी नाम लैके अल्लाह के शेर जे उन्होंने तो बगैर किसी काम के नहीं जिन्होंने साडे नबी तू कहते सन तू मेरा भाई है लेकिन उन्हें सारी जिंदगी नबी नू आका क्या है कि मैं तेरा गुलाम हां गुलाम मैं तेरा भाई नहीं ਉਹਦੀ ਗੱਲ ਕਰ ਰਹੇ ਮਨ ਕੁੰਤਾ ਮੌਲਾ ਫਹਾਜ਼ ਅਲੀ ਮੌਲਾ ਤੇ ਅਸੀਂ ਸਾਰੇ ਅਲੀ ਦੇ ਮਲਾਂਗਾ ਸਾਰੇ ਵੀਰ ਸੁਫੀਆਨਾ ਰੰਗ ਜਿਹੜਾ ਨਿਕਲ ਜਾਂਦਾ ਨਾ ਵਟਸਐਪ ਦੇ ਉੱਤੇ ਵੀ ਪੱਕਾ ਸਟੇਟਸ ਜਿਹੜਾ ਇਹ ਲੱਗਾ ਹੋਇਆ ਗਾਲੀ ਦਾ ਮਲੰਗ ਹਾਂਜੀ ਅਲੀ ਦਾ ਇਸ ਤੋਂ ਵੱਧ ਕੀ ਚਾਹੀਦਾ ਸੁਫੀਆਨਾ ਕਲਾਮ ਗਾਈਜ਼ ਜਿੰਨਾ ਵੀ ਨਿਕਲਦਾ ਹਜ਼ਰਤ ਅਲੀ ਤੋਂ ਹੀ ਇਹਨਾਂ ਦੀ ਲੜੀ ਦਾ ਸਟਾਰਟ ਹੁੰਦਾ ਜਿੱਥੋਂ ਸੁਫੀਆਨਾ ਕਲਾਮ ਅੱਗੇ ਆ ਕੇ ਔਲੀਆ ਦੇ ਉੱਤੇ ਜਾ ਕੇ ਬਣਿਆ ਨਾ ਤੇ ਇਹ ਸਾਰਿਆਂ ਦਾ ਤਲਕ ਜਾ ਕੇ ਹਜ਼ਰਤ ਅਲੀ ਦੇ ਨਾਲ ਮਿਲ ਜਾਂਦਾ ਔਰ ਦੂਸਰੀ ਗੱਲ ਇਹ ਗਾਈਜ਼ ਤੁਸੀਂ ਖੁਦ ਸਮਝ ਸਕਦੇ ਹੋ ਜਦੋਂ ਅਸੀਂ ਤੁਹਾਡੇ ਗੁਰੂਆਂ ਦੀਆਂ ਵੀਡੀਓ ਦੇਖ ਰਹੇ ਹੁੰਦੇ ਹਾਂ ਜਦੋਂ ਅਸੀਂ ਮਤਲਬ ਕਿ ਤੁਹਾਡੇ ਕਲਚਰ ਦੀ ਵੀਡੀਓ ਦੇਖ ਰਹੇ ਹੁੰਦੇ ਹਾਂ ਤੇ ਹੈਰਾਨ ਹੋ ਰਹੇ ਹੁੰਦੇ ਹਾਂ ਤੇ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਹੋਏਗੀ ਮਤਲਬ ਐਕਸਾਈਟਿੰਗ ਵੀਡੀਓ ਹੋ ਜਾਂਦੀ ਹੈ ਮਤਲਬ ਸਮਝ ਤੁਹਾਡਾ ਰਿਐਕਟ ਕੀ ਹੋਏਗਾ ਉੱਤੇ ਕਿ ਯਾਰ ਦੇਖੋ ਪਾਕਿਸਤਾਨੀ ਲੋਕ ਤੇ ਯਾਰ ਅਸੀਂ ਕੀ ਹਾਂ ਤੇ ਉਹ ਕੀ ਨੇ ਠੀਕ ਹੈ ਹੁਣ ਇਸ ਤਰ੍ਹਾਂ ਹੀ ਸਾਡੀ ਨਾਲ ਜਿਹਦੇ ਸਾਡੇ ਸਾਹਮਣੇ ਆਈ ਹੈ ਤੁਹਾਡੇ ਰਾਹੀਂ ਅਸੀਂ ਇਤਨੇ ਖੁਸ਼ ਹੋ ਰਹੇ ਹਾਂ ਕਿ ਅਸੀਂ ਐਕਸਪਲੇਨ ਨਹੀਂ ਕਰ ਸਕਦੇ ਯਾਰ ਆਪਣੀ ਖੁਸ਼ੀ ਦਾ ਇਜ਼ਹਾਰ ਨਹੀਂ ਕਰ ਸਕਦੇ ਕਿ ਮਤਲਬ ਆਪਣਾ ਕਲੇਜਾ ਪਾਰ ਕੇ ਬੰਦਾ ਆਖਿਆ ਨਾ ਕੋ ਫਿਰ ਵੀ ਨਹੀਂ ਕੋ ਸਮਝ ਆਉਂਦੀ ਕਿ ਮਤਲਬ ਕੋ ਸਮਝ ਨਹੀਂ ਆ ਰਹੀ ਆਪ ਨੂੰ ਕਿ ਚੀਚੀਆਂ ਚੱਲ ਰਹੀਆਂ ਅਜੇ ਤੱਕ ਜਿਹੜਾ ਇੰਨਾ ਕੋ ਅੱਛਾ ਫੀਲ ਹੋਣਾ ਕਿ ਯਾਰ ਕਿ ਇੱਕ ਹੋਰ ਮਜ਼ਹਬ ਦਾ ਮਤਲਬ ਸਿੱਖ ਮਜ਼ਹਬ ਦਾ ਬੰਦਾ ਹੋ ਕੇ ਉਹਨੇ ਸਾਡੇ ਨਬੀ ਦੇ ਬਾਰੇ ਐਡੀਆਂ ਸੋਹਣੀਆਂ ਗੱਲਾਂ ਤੇ ਕੋਈ ਵੀ ਗੱਲ ਕੋ ਹੁੰਦਾ ਨਾ ਕਿ ਯਾਰ ਕੋ ਝੂਠੀ ਹੋਵੇ ਜਾਂ ਕੋ ਡਿੰਗੀ ਹੋਵੇ ਕੋਈ ਗੱਲ ਨਹੀਂ ਹਰ ਗੱਲ ਜੀ ਬਿਲਕੁਲ ਕਲੀਅਰ ਇਹ ਕੋਈ ਬੰਦਾ ਵੀ ਇਸ ਤਰ੍ਹਾਂ ਨਾਲ ਪਰਫੈਕਟ ਨਹੀਂ ਦੇਖਦਾ ਜਿੰਨੇ ਤੱਕ ਉਹਨੇ ਐਮਏ ਇਸਲਾਮੀਅਤ ਨਾਲ ਕੀਤਾ ਹੋਵੇ ਐਲ ਜਿਹੜੀ ਕੀ ਕਰਦੇ ਆ ਪੀਐਚਡੀ ਉਹ ਉਰਦੂ 'ਚ ਨਾ ਕੀਤੀ ਹੋਵੇ ਅਰਬੀ ਜਿਹਨੇ ਨਾ ਟੱਚ ਪੜਿਆ ਹੋਵੇ ਇਹ ਹਰ ਉਹ ਯਾਰ ਨਾ ਪੰਜਾਬੀ ਦੇ ਕੁਰਾਨ ਲਿਆ ਅੱਛਾ ਦੂਜੇ ਨੰਬਰ ਤੇ ਕੁਰਾਨੇ ਪਾਕ ਦੇ ਨਾਲ ਗੱਲ ਕੀਤੀ ਮਤਲਬ ਕਿ ਨਬੀ ਪਾਕ ਜਿਹੜੇ ਨੇ ਕੁਰਾਨੇ ਪਾਕ ਲੈ ਕੇ ਕੋਲ ਨਬੀਆਂ ਦੇ ਸਰਦਾਰ ਆ ਗਏ ਮਤਲਬ ਇਹ 1,24,000 ਕਮ ਉਪੇ ਸ਼ੰਬੀਆਂ ਨੇ ਜਿਹੜੇ ਸਾਡੇ ਮੁਸਲਮਾਨ ਨੇ ਰਹੇ ਨੇ ਤੇ ਜਿਹਨਾਂ ਸਭ ਤੋਂ ਆਖਰੀ ਨਬੀ ਜਿਹੜੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਤੇ 4 ਕਿਤਾਬਾਂ ਨੇ ਤੁਰਾਤ ਜ਼ਬੂਰ ਅੰਜੀਲ ਤੇ ਕੁਰਾਨੇ ਪਾਕ ਤੇ ਆਖਰੀ ਕਿਤਾਬ ਜਿਹੜੀ ਸਰਦਾਰ ਕਿਤਾਬ ਹੈ ਜਿਵੇਂ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਸਰਦਾਰ ਨੇ ਨਾ ਸਾਰੇ ਨਬੀਆਂ ਦੇ ਇੰਜੀ ਜਿਹੜੀ ਕੁਰਾਨੇ ਪਾਕ ਕਿਤਾਬ ਹੈ ਕੁਰਾਨੇ ਮਜੀਦ ਮਤਲਬ ਉਹ ਸਭ ਨਾਲ ਆਖਰੀ ਕਿਤਾਬ ਹੈ ਮਤਲਬ ਉਹ ਹੈਵੀ ਕਿਤਾਬ ਹੈ ਨਾ ਸਰਦਾਰ ਕਿਤਾਬ ਹੈ ਜਿਵੇਂ ਨਬੀ ਪਾਕ ਸਰਦਾਰ ਨੇ ਇਹ ਹਿਸਾਬ ਨਾਲ ਸਰਦਾਰ ਕਿਤਾਬ ਹੈ ਕਿ ਮਤਲਬ ਉਹਦੇ ਵਿੱਚ ਲਿਖਿਆ ਜਿਹੜਾ ਕੁਰਾਨੇ ਪਾਕ ਦੇ ਵਿੱਚ ਨਾ ਗਲਤ ਹੋ ਸਕਦਾ ਨਾ ਅਸੀਂ ਪੂਰੀ ਦੁਨੀਆ ਮਿਲ ਕੇ ਗਲਤ ਕਰ ਸਕਦੇ ਹਾਂ
ਕਿਉਂਕਿ ਉਹਦਾ ਜ਼ੁੰਮਾ ਜਿਹੜਾ ਉਹ ਅੱਲਾਹ ਪਾਕ ਨੇ ਖੁਦ ਲਿਆ ਅਤੇ ਜੋ ਨਬੀ ਪਾਕ ਅੱਲਾਹ ਪਾਕ ਕਹਿੰਦੇ ਨੇ ਉਹ ਨਬੀ ਪਾਕ ਬੋਲਦੇ ਨੇ ਦਸ ਦਿਨ ਮਤਲਬ ਜਿਵੇਂ ਬਾਈ ਨੇ ਗੱਲ ਕੀਤੀ ਹੈ ਕਿ ਉਹ ਸਿੱਧਾ ਕਲਾਮ ਹਮ ਕਲਾਮ ਹੁੰਦੇ ਨੇ ਉਹਨਾਂ ਦੇ ਨਾਲ ਮਤਲਬ ਜਿਹੜੀ ਗੱਲ ਉੱਤੇ ਹੁੰਦੀ ਹੈ ਤਾਂ ਅਜੀਬ ਲੈ ਜਲਾਮ ਜਿਹੜੇ ਨੇ ਉਹ ਸਿੱਧੀ ਲੈ ਕੇ ਗੱਲ ਉਹਨਾਂ ਦੇ ਕੋਲ ਹਾਜ਼ਰ ਹੁੰਦੇ ਨੇ ਉਹਨਾਂ ਨੂੰ ਆ ਕੇ ਦੱਸਦੇ ਨੇ ਕਿ ਆਕਾ ਦੋ ਜਹਾਨ ਤੁਹਾਡੇ ਮਤਲਬ ਦੋ ਜਹਾਨਾਂ ਨੇ ਦੱਸਿਆ ਵੀ ਵਿੱਚ ਗੱਲ ਵੀ ਕੀਤੀ ਹੈ ਕਿ ਦੋਵਾਂ ਜਹਾਨਾਂ ਦੇ ਸਰਦਾਰ ਹੈ ਮਤਲਬ ਇਹ ਜਿਹੜੀ ਦੁਨੀਆ ਬਈ ਇਹ ਫਾਨੀ ਹੈ ਜਿਹੜੀ ਇਸ ਤੋਂ ਬਾਅਦ ਦੁਨੀਆ ਮਤਲਬ ਕਿ ਕਿਆਮਤ ਦਾ ਜਿਹੜਾ ਮੈਦਾਨ ਇੱਕ ਲੱਗਣਾ ਹਸ਼ਰ ਜਿਹਨੂੰ ਅਸੀਂ ਆਉਂਦੇ ਹਾਂ ਉਸ ਤੋਂ ਬਾਅਦ ਜਿਹੜੀ ਦੁਨੀਆ ਜਿਹੜੀ ਪਤਾ ਹੀ ਨਹੀਂ ਕਦੋਂ ਮੁੱਕਣੀ ਨਹੀਂ ਪਤਾ ਵਾਲੀ ਕਿਹੜੀ ਗੱਲ ਯਾਰ ਮੁੱਕਣੀ ਨਹੀਂ ਜਦੋਂ ਤੇ ਫਿਰ ਨਾ ਖਤਮ ਹੋਣ ਵਾਲੀ ਜ਼ਿੰਦਗੀ ਜਿਹੜੀ ਉਸ ਤੋਂ ਬਾਅਦ ਸ਼ੁਰੂ ਹੋਣੀ ਹੈ ਯਾਨੀ ਕਿ ਸਵਰਗਾਂ ਦੀ ਜ਼ਿੰਦਗੀ ਉਸ ਤੋਂ ਬਾਅਦ ਨਰਖਾਂ ਦੀ ਜ਼ਿੰਦਗੀ ਇੱਕ ਦਿਨ ਇਹ ਆਪਣੇ ਲੇਖਾਂ 'ਚ ਆਪਣੇ ਭਾਗਾਂ ਦੇ ਨਾਲ ਆਪਣੇ ਕਰਮਾਂ ਦੇ ਨਾਲ ਸਾਰੇ ਵੀਰਾਂ ਨੇ ਫੜਿਆ ਜਾਣਾ ਉੱਥੇ ਤੁਰਿਆ ਜਾਣਾ ਹਰ ਇੱਕ ਨੂੰ ਜਿਹੜੀ ਸਜ਼ਾ ਹੈ ਸਾਡੇ ਨਬੀ ਉਸ ਦੁਨੀਆ ਤੇ ਵੀ ਸਰਦਾਰ ਨੇ ਸਾਹਬ ਲਾਓ ਅੱਗੋ ਤੁਸੀਂ ਯਾਰਾ ਕਿ ਬਾਕੀ ਖੁਦ ਸਰਦਾਰ ਹੋ ਸਾਹਬ ਲਾ ਸਕਦੇ ਹੋ ਸਰਦਾਰੀ ਕਿੱਥੋਂ ਸਰਦਾਰੀ ਜਿਹੜੀ ਹੈ ਕਿਹੜੀ ਚੀਜ਼ ਜਾਂ ਕਿਹਨੂੰ ਆਖਿਆ ਜਾਂਦਾ ਜੇ ਅਸੀਂ ਕਿਤੇ ਗਲਤ ਹੋਈਏ ਮੇਰਾ ਵੀਰ ਤੇ ਉਦੋਂ ਹੱਥ ਜੋੜ ਕੇ ਮਾਜ਼ਰਤ ਯਾਰਾ ਕਿਸੇ ਦਾ ਦਿਲ ਦੁਖਿਆ ਹੈ ਤਾਂ ਵੀ ਯਾਰ ਅਸੀਂ ਮਾਜ਼ਰਤ ਕਰਨੇ ਬਾਕੀ ਇਹੋ ਜਿਹੀ ਗਲਤੀ ਇੰਨੇ ਖੁਸ਼ ਆ ਨਹੀਂ ਤੁਹਾਡੇ ਤੇ ਇੰਨੇ ਖੁਸ਼ ਆ ਨਾ ਇੰਨੇ ਖੁਸ਼ ਆ ਨਹੀਂ ਯਾਰ ਹੋਣ ਵਾਲੀ ਗੱਲ ਨਹੀਂ ਹੈਗੀ ਅਸੀਂ ਇੰਨੇ ਖੁਸ਼ ਆ ਇੰਨੇ ਜ਼ਿਆਦਾ ਮਤਲਬ ਕਿ ਇਸੇ ਵੀ ਜ਼ਿਆਦਾ ਸੀ ਕਿ ਮਤਲਬ ਜਗ੍ਹਾ ਨਹੀਂ ਆ ਗਈ ਸਾਡੇ ਕੋਲ ਜਿੱਦਾਂ ਖੁਸ਼ੀ ਦੱਸ ਸਕੀਏ ਵੀ ਡੋਟ ਹੈ ਵਰਡਸ ਟੂ ਐਕਸਪਲੇਨ ਇਟ ਕਿ ਅਸੀਂ ਕਿੰਨਾ ਤੁਹਾਡੇ ਉੱਤੇ ਮਤਲਬ ਕਿ ਖੁਸ਼ ਆ ਕੀ ਆ ਕਿ ਇੰਗਲਿਸ਼ ਮੈਂ ਕਿਹਾ ਵੀ ਡੋਂਟ ਹੈਵ ਵਰਡਸ ਟੂ ਐਕਸਪਲੇਨ ਮਤਲਬ ਕਿ ਸਾਡੇ ਕੋਲ ਲਫ਼ਜ਼ ਨਹੀਂ ਨੇ ਕਿ ਮੈਂ ਤੁਹਾਨੂੰ ਸਮਝਾ ਸਕਾਂ ਹਾਂਜੀ ਠੀਕ ਕਿ ਮੈਂ ਤੁਹਾਡੇ ਤੋਂ ਕਿੰਨਾ ਖੁਸ਼ ਹਾਂ ਬਿਲਕੁਲ ਸਹੀ ਗੱਲ ਹੈ ਮੈਂ ਕੋਈ ਨਾ ਇੰਗਲਿਸ਼ ਦੇ ਵਿੱਚ ਕੋਈ ਗਲਤ ਗੱਲ ਕਰ ਗਿਆ ਹੈ ਤੇ ਨਹੀਂ ਨਹੀਂ ਚੰਗੀ ਗੱਲ ਕੀਤੀ ਹੈ ਯਾਰ ਮੈਂ ਮਾੜੀ ਮੋਟੀ ਸਿੱਖ ਹੀ ਲਈਏ ਤੇ ਕੀ ਹੋ ਗਿਆ ਬੋਲਣ ਦਿਆ ਕਰ ਇਸ ਲਈ ਮੈਂ ਪੁੱਛਿਆ ਨਾ ਤੇਰੇ ਕੋਲ ਵੀ ਇੱਕ ਸਿੱਖੂਣਾ ਚਲੋ ਠੀਕ ਹੋ ਗਿਆ ਅੱਜ ਦੀ ਵੀਡੀਓ ਦਾ ਆਪਣਾ ਇੰਨਾ ਹੀ ਬਾਕੀ ਯਾਰ ਇਹਦੇ ਤੇ ਗੱਲਾਂ ਬਾਤਾਂ ਜਿਹੜੀਆਂ ਮੁੱਕ ਨਹੀਂ ਸਕਦੀਆਂ ਬਾਕੀ ਵੀਡੀਓ ਜਿਹੜੀ ਬਹੁਤੀ ਲੰਬੀ ਹੋਏਗੀ ਤੇ ਨਹੀਂ ਫਿਰ ਕੰਮ ਚੰਗਾ ਨਹੀਂ ਲੱਗਦਾ ਬੰਦਾ ਮਾੜਾ ਲੱਗਦਾ ਬਾਕੀ ਬਾਈ ਯਾਰ ਸਤਨਾਮ ਪੰਜਾਬੀ ਦਾ ਥੈਂਕ ਯੂ ਵੀਰੇ ਮੇਰੇ ਵੱਲੋਂ ਯਾਰ ਹੱਥ ਜੋੜ ਕੇ ਵੀ ਵੀਰੇ ਬੇਨਤੀ ਹੈ ਕਿ ਆਈਂਦੇ ਆਵਾਜ਼ ਜਿਹੜੀ ਹੈ ਨਾ ਬਾਈ ਦੀ ਯਾਰ ਦਿੰਦੇ ਰਹੋ ਯਾਰ ਕਮਾਲ ਹੈ ਯਾਰ ਜਦੋਂ ਵੀ ਕੋਵਾਵੇ ਇਹਨਾਂ ਦਾ ਕੋਈ ਇਹੋ ਜਿਹੀ ਗੱਲਬਾਤ ਆਵੇ ਦੱਸੋ ਆਵਾਜ਼ ਜਿਹੜੀ ਇਹਨਾਂ ਦੀ ਦਿਲ ਨੂੰ ਛੁੰਦੀ ਹੈ ਤੇ ਬਾਕੀ ਰਿਐਕਸ਼ਨ ਆਪਣਾ ਇੰਨਾ ਹੀ ਮੇਰੇ ਮਿੱਤਰਾਂ ਨੂੰ ਜਾਗ ਕੀਤਾ ਹੈਗਾ ਸਾਰੇ ਮਿੱਤਰਾਂ ਨੇ ਭੈਣਾਂ ਨੇ ਭਰਾਵਾਂ ਨੇ ਬੇਲੀਆਂ ਨੇ ਆਪਣੇ ਚਾਚੇ ਮਾਮੇ ਫੁੱਫੀਆਂ ਤਾਈਆਂ ਨਾਨੀਆਂ ਨਾਨੇ ਮਾਮੀਆਂ ਮਾਸਾ ਮੇਰਾ ਮੇਰਾ ਸੀਤਾ ਮਸਾ ਕੋਲ ਜਾ ਕੇ ਉਹਨਾਂ ਦਾ ਖਿਆਲ ਰੱਖਣਾ ਮੇਰੇ ਵੱਲੋਂ ਨਹੀਂ ਕੁਝ ਵੀ ਕਹਿਣਾ ਕਰੋਨਾ ਆਇਆ ਬਾਈ ਛਾਇਆ ਆਇਆ ਤੂਫਾਨ ਆ ਰਹੇ ਹਨੇਰੀਆਂ ਆ ਰਹੀਆਂ ਜਿਹੜਾ ਉੱਧਰ ਪਾਣੀ ਹੈ ਸਲਾਬ ਆ ਰਿਹਾ ਬਹੁਤ ਜ਼ਿਆਦਾ ਪਿੰਡ ਜਿਹਨਾਂ ਦਾ ਪਤਾ ਲੱਗ ਗਿਆ ਕਿ ਬਾਈ ਉਹ ਰੋਡ ਰਹਿਣੇ ਜਾ ਰਹੇ ਨੇ ਕਿ ਮਤਲਬ ਮੇਰੇ ਵੱਲ ਨਹੀਂ ਦੱਸਣਾ ਜਾ ਕੇ ਨਾ ਮੇਰੇ ਵੱਲੋਂ ਕਹਿ ਰਹੇ ਕੁਝ ਸਿਰਫ ਉਹਨਾਂ ਦਾ ਖਿਆਲ ਰੱਖਣਾ ਤੇ ਆਪਣੇ ਵੀਰ ਜਾਕੂ ਜੱਟ ਨੂੰ ਤੇ ਆਪਣੇ ਕੰਜਾ ਵੀਰ ਨੂੰ ਇਜਾਜ਼ਤ ਦਿਓ ਜੀ ਸਾਡੇ ਵੱਲੋਂ ਅੱਲਾ ਹਾਫਿਜ਼।